ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਦੀ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਮੁਲਾਜ਼ਮ ਭਲਾਈ ਸਕੀਮ ਵੱਲੋਂ ਕੀਤੀ ਜਾ ਰਹੀ ਵਿਦਾਇਕੀ ਪਾਰਟੀ ਵਿੱਚ ਸ਼ਾਮਿਲ ਹੋਣ ਲਈ ਵਿਸ਼ੇਸ਼ ਤੌਰ 'ਤੇ ਪਹੁੰਚੇ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਸਰਦਾਰ ਬਲਵਿੰਦਰ ਸਿੰਘ ਜੀ ਸਕੱਤਰ ਧਰ ਪ੍ਰਚਾਰ, ਸਾਬਕਾ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ ਜੋੜਾ ਸਿੰਘਾ, ਸਾਡੇ ਮੀਤ ਸਕੱਤਰ ਸਾਹਿਬਾਨ, ਐਡੀਸ਼ਨ ਸਕੱਤਰ ਸਾਹਿਬਾਨ, ਸਾਥੀ ਵੀਰ ਸਾਹਿਬਾਨ ਅਤੇ ਜਿਨ੍ਹਾਂ ਵੀਰਾਂ ਨੇ ਅੱਜ ਵਿਦਾਇਕੀ ਪਾਰਟੀ ਲੈਣੀ ਆ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਮੈਂ ਜੀਆ ਕਹਿੰਦਾ ਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਵੀਰ ਸਾਡੇ ਕੋਲ ਵਿਦਾਇਕੀ ਪਾਰਟੀ ਲੈ ਰਹੇ ਨੇ ਇਹਨਾਂ ਸਾਰਿਆਂ ਨੇ ਆਪੋ ਆਪਣੇ ਅਹੁਦਿਆਂ 'ਤੇ ਬੜੇ ਵਧੀਆ ਕਾਰਜ ਕੀਤੇ ਨੇ, ਕਿਉਂਕਿ ਇਹ ਸੰਸਥਾ ਜਿਹੜੀ ਆ ਸ਼੍ਰੋਮਣੀ ਕਮੇਟੀ ਇਹ ਤੁਹਾਡੀ ਆਪਣੀ ਸੰਸਥਾ ਹੋਣ ਕਰਕੇ ਇੱਥੇ ਆਪਣਾਪਨ ਵੀ ਹੁੰਦਾ ਆ ਅਤੇ ਆਪਣੇਪਨ ਦੇ ਨਾਲ ਇਹਨਾਂ ਨੇ ਸਾਰਿਆਂ ਨੇ ਜੋਬ ਕੀਤੀ ਹੈ। ਜਿੱਥੇ ਵੀ ਡਿਊਟੀ ਲੱਗੀ ਆ ਇਹਨਾਂ ਨੇ ਪੂਰੀ ਲਗਨ ਮਿਹਨਤ ਦੇ ਨਾਲ ਡਿਊਟੀ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਵੱਡੇ ਕਾਰਜ ਕੀਤੇ ਨੇ। ਜਦੋਂ ਕਿਤੇ ਕੁਦਰਤੀ ਕੋਈ ਆਫਤ ਆਉਂਦੀ ਆ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਪਹੁੰਚਦੀ ਹੈ, ਚਾਹੇ ਉਹ ਗੁਜਰਾਤ 'ਚ ਭੂਚਾਲ ਆਇਆ, ਚਾਹੇ ਨੇਪਾਲ 'ਚ ਭੂਚਾਲ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਤੋਂ ਪਹਿਲਾਂ ਪਹੁੰਚੀ। ਚਾਹੇ ਜੰਮੂ ਕਸ਼ਮੀਰ 'ਚ ਹੜ੍ਹ ਆਇਆ, ਚਾਹੇ ਹੇਮਕੁੰਡ ਸਾਹਿਬ ਵਿਖੇ, ਉੱਥੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ ਫਰਜ਼ ਸਮਝ ਸਭ ਤੋਂ ਪਹਿਲਾਂ ਪਹੁੰਚ ਕੀਤੀ ਗਈ। ਹੁਣ ਜੋ ਪਿੱਛੇ ਪੰਜਾਬ 'ਚ ਹੜ੍ਹ ਆਇਆ ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਤੇ ਇੱਥੋਂ ਦੇ ਮੁਲਾਜ਼ਮਾਂ ਨੇ ਅਤੇ ਮੈਂਬਰ ਸਾਹਿਬਾਨ ਨੇ ਆਪਣਾ ਪੂਰਾ ਯੋਗਦਾਨ ਪਾਇਆ, ਇੱਥੋਂ ਤੱਕ ਕਿ ਲੋਕਾਂ ਨੂੰ ਘਰਾਂ 'ਚੋਂ ਕੱਢ ਕੇ ਸੁਰੱਖਿਅਤ ਸਥਾਨਾਂ 'ਤੇ ਪਹੁੰਚਾਇਆ, ਸਰਾਵਾਂ 'ਚ ਪ੍ਰਬੰਧ ਕੀਤੇ ਗਏ, ਉਹਨਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ, ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ, ਇੱਥੋਂ ਤੱਕ ਕਿ ਜਿਹੜੇ ਲੋਕਾਂ ਨੇ ਪਸ਼ੂ ਰੱਖੇ ਸੀ ਉਹਨਾਂ ਲਈ ਵੀ ਚਾਰੇ ਦਾ ਪ੍ਰਬੰਧ ਕੀਤਾ ਤਾਂ ਕਿ ਜਿੱਥੇ ਇਨਸਾਨ ਨਾ ਭੁੱਖਾ ਰਹੇ ਉੱਥੇ ਡੰਗਰ ਵੀ ਭੁੱਖੇ ਨਾ ਰਹਿਣ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀਆਂ ਬੜੀਆਂ ਸਾਜ਼ਿਸ਼ਾਂ ਦਿੱਤੀਆਂ ਜਾਂਦੀਆਂ। ਅੱਜ ਜਿਹੜੇ ਸਾਡੇ ਧਾਰਮਿਕ ਸਥਾਨ ਨੇ ਉਹਨਾਂ 'ਤੇ ਜਿਹੜੇ ਪ੍ਰਬੰਧਕ ਲਾਏ ਜਾ ਰਹੇ ਨੇ ਉਹਨਾਂ ਦਾ ਸਿੱਧਾ ਹੀ RSS ਦੇ ਨੁਮਾਇੰਦੇ ਲਾਏ ਜਾ ਰਹੇ ਨੇ ਜਾਂ ਵਿੰਗੇਟਡ ਢੰਗ ਨਾਲ ਉਹਨਾਂ ਨਾਲ ਸੰਬੰਧ ਆ। ਤੁਸੀਂ ਵੇਖ ਲਓ ਹਜ਼ੂਰ ਸਾਹਿਬ ਜਿਹੜਾ ਉੱਥੇ ਪ੍ਰਬੰਧਕ ਲਾਇਆ ਉਹ ਅੰਮ੍ਰਿਤਧਾਰੀ ਵੀ ਹੈ ਨਹੀਂ, ਪਹਿਲਾਂ ਤਾਂ ਬਿਲਕੁਲ ਹੀ ਉਹਨਾਂ ਨੇ ਮੋਨਾ ਹੀ ਲਾ ਦਿੱਤਾ ਸੀ। ਇੱਦਾਂ ਹੀ ਪਟਨਾ ਸਾਹਿਬ ਆ, ਇੱਦਾਂ ਹੀ ਹੁਣ ਦਿੱਲੀ ਕਮੇਟੀ ਆ ਉੱਥੇ BJP ਦਾ ਕਬਜ਼ਾ ਕਰ ਲਿਆ, ਇੱਦਾਂ ਹੀ ਹਰਿਆਣਾ ਕਮੇਟੀ 'ਤੇ। ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਬਚੀ ਆ ਜਿਹਨੂੰ ਉਹ ਟਾਰਗੇਟ ਕਰ ਰਹੇ ਨੇ, ਕਿਉਂਕਿ ਇਹ ਏਜੰਸੀਆਂ ਚਾਹੁੰਦੀਆਂ ਨੇ ਕਿ ਜਿੰਨਾ ਚਿਰ ਸਿੱਖਾਂ ਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨਾਂ ਚਿਰ ਸਿੱਖਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਉਹ ਵਿੰਗੇਟਡ ਢੰਗ ਨਾਲ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਕਿਸੇ ਨਾ ਕਿਸੇ ਤਰ੍ਹਾਂ ਅਟੈਕ ਕਰਦੇ ਨੇ। ਕਿਸੇ ਵੀ ਤਰ੍ਹਾਂ ਜਿੰਨੇ ਮਰਜ਼ੀ ਇਹ ਅਟੈਕ ਹੋ ਜਾਣ ਜਾਂ ਜਿੰਨੇ ਮਰਜ਼ੀ ਸਾਨੂੰ ਤੋੜਨ ਦੀ ਕੋਸ਼ਿਸ਼ ਕਰਨ, ਇੱਥੋਂ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਇਸ ਕਮੇਟੀ ਦੇ ਜਾਂ ਜਿਹੜੇ ਸਾਡੇ ਮੁਲਾਜ਼ਮ ਨੇ, ਇਹ ਹਮੇਸ਼ਾ ਹੀ ਆਪਣੀ ਡਿਊਟੀ ਜਿਹੜੀ ਉਹ ਜਿੰਦ ਜਾਨ ਨਾਲ ਕਰਦੇ ਨੇ। ਚਾਹੇ ਜ਼ਮੀਨਾਂ ਦੇ ਪ੍ਰਬੰਧ ਲੈਣੇ ਹੋਣ, ਉੱਥੇ ਵੀ ਇਹ ਨਹੀਂ ਪਰਵਾਹ ਕਰਦੇ ਸਾਡੇ ਮੁਲਾਜ਼ਮ ਕਿ ਉੱਥੇ ਸਾਡੀ ਜਾਨੀ ਨੁਕਸਾਨ ਹੋਊਗਾ, ਮਾਲੀ ਨੁਕਸਾਨ ਹੋਊਗਾ। ਹੁਣ ਥੋੜ੍ਹੇ ਦਿਨ ਪਹਿਲਾਂ ਲੁਧਿਆਣੇ ਜ਼ਮੀਨ ਦਾ ਪ੍ਰਬੰਧ ਲੈਣ ਲਈ ਗਏ ਸੀ, ਸਾਡੇ ਮੀਤ ਸਕੱਤਰ ਸਾਹਿਬ ਕੋਲ ਬੈਠੇ ਨੇ, ਉਹਨਾਂ ਹੱਥ ਵੱਢਿਆ ਗਿਆ, ਅਡੀਸ਼ਨਲ ਸਕੱਤਰ ਸਾਹਿਬ ਬੈਠੇ, ਉਹਨਾਂ ਦਾ ਵੀ ਸਾਡਾ ਕਿਰਪਾਨ ਬਚ ਗਈ। ਇਹ ਤਾਂ ਇਸੇ ਇਹਨਾਂ ਦੇ ਨਾਲ ਨਾਲ ਸਾਡੇ ਲਗਭਗ 10 ਮੁਲਾਜ਼ਮ ਹੋਰ, 9-10 ਜਿਨ੍ਹਾਂ ਦੇ ਇੱਕ ਤਾਂ ਦੇ ਅੰਗੂਠਾ ਹੀ ਵੱਢਣਾ ਪੈ ਗਿਆ। ਉਹਨਾਂ ਨੇ ਕੀ ਸਮਝ ਕੇ ਡਿਊਟੀ ਕੀਤੀ ਕਿ ਸਾਡੀ ਜ਼ਿੰਮੇਵਾਰੀ ਆ ਕਿ ਇਹ ਜ਼ਮੀਨਾਂ ਜਿਹੜੀਆਂ ਗੁਰੂ ਘਰ ਦੀਆਂ, ਇੱਥੋਂ ਅਸੀਂ ਰੋਟੀ ਖਾਂਦੇ ਹਾਂ, ਇਹ ਸਾਡਾ ਫਰਜ਼ ਬਣਦਾ ਕਿ ਇਹਨਾਂ ਜਿਹੜੇ ਲੋਕਾਂ ਕੋਲ ਆਜ਼ਾਦ ਕਰਾਉਣਾ। ਉਹਨਾਂ ਦਾ ਕੋਈ ਨਿੱਜੀ ਲੜਾਈ ਨਹੀਂ ਸੀ। ਮੈਂ ਮਾਨਯੋਗ ਪ੍ਰਧਾਨ ਸਾਹਿਬ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਜਿਹੜਾ ਉਹ ਕੱਲ੍ਹ ਫੈਸਲਾ ਕੀਤਾ ਆ, ਬਹੁਤ ਵਧੀਆ ਫੈਸਲਾ ਕੀਤਾ ਕਿ ਉਹਨਾਂ ਮੁਲਾਜ਼ਮਾਂ ਨੂੰ ਤਰੱਕੀ ਦਿੱਤੀ ਜਾਵੇ ਜਾਂ ਉਹਨਾਂ ਨੂੰ ਹੌਸਲਾ ਅਫਜ਼ਾਈ ਹੋਈ, ਇਹ ਇਨਾਮ ਦਿੱਤਾ ਜਾਵੇ। ਮੁਲਾਜ਼ਮ ਜਿੱਥੇ ਵੀ ਮਤਲਬ ਕੋਈ ਲੋੜ ਪੈਂਦੀ ਹੈ, ਚਾਹੇ ਉਹ ਜ਼ਮੀਨਾਂ ਦੇ ਪ੍ਰਬੰਧ ਹੋਣ, ਚਾਹੇ ਉਹ ਗੁਰਦੁਆਰਿਆਂ ਦੇ ਸੁਚਾਰੂ ਪ੍ਰਬੰਧ ਚਲਾਉਣ ਲਈ ਲੋੜ ਪਵੇ, ਮੁਲਾਜ਼ਮ ਸਾਡੇ ਹਮੇਸ਼ਾ ਹੀ ਚੜ੍ਹਦੀ ਕਲਾ ਨਾਲ ਇਹ ਡਿਊਟੀ ਨਿਭਾਉਂਦੇ ਆ। ਸਰਵਾ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਕਿ ਅਸੀਂ ਜਿੱਥੇ ਵੀ ਮੁਲਾਜ਼ਮ ਸਾਡੇ ਐਡੇ ਵਧੀਆ ਨੇ, ਤੁਸੀਂ ਵੇਖੋ ਕਿ ਅੱਜ ਸ਼੍ਰੋਮਣੀ ਕਮੇਟੀ ਦੇ ਅਸੀਂ ਮੁਲਾਜ਼ਮ ਹਾਂ, ਤੁਸੀਂ ਆਪਣਾ ਅਹੁਦਾ ਜਾਂ ਨਾਂ ਦੱਸੋ ਕਿ ਤੁਸੀਂ ਸਰਕਾਰੀ ਦਰਬਾਰੇ ਜਾਓ, ਤੁਸੀਂ ਇਕੱਲਾ ਆਪਣਾ ਨਾਂ ਲੈ ਕੇ ਦੱਸੋ ਕਿ ਮੈਂ ਫਲਾਣੇ ਥਾਂ ਤੋਂ, ਤੁਹਾਨੂੰ ਸਤਿਕਾਰ ਨਹੀਂ ਮਿਲੇਗਾ। ਪਰ ਜਦੋਂ ਤੁਸੀਂ ਦੱਸੋਗੇ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਇਆ ਜਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ ਆਇਆ, ਅਤੇ ਤੁਹਾਨੂੰ ਉੱਠ ਕੇ ਕੁਰਸੀ ਤੋਂ ਅਗਲਾ ਸਤਿਕਾਰ ਵੀ ਦੇਊਗਾ ਅਤੇ ਤੁਹਾਡਾ ਕੰਮ ਵੀ ਪਹਿਲ ਦੇ ਆਧਾਰ 'ਤੇ ਕਰੂਗਾ। ਕਿਉਂਕਿ ਅਸੀਂ ਵਿਚਰਦੇ ਹਾਂ, ਜਦੋਂ ਕਿਤੇ ਵੀ ਕਿਸੇ ਨੂੰ ਕੰਮ ਪੈਂਦਾ ਤਾਂ ਜਦੋਂ ਉਹਨਾਂ ਨੂੰ ਕਹੀਦਾ ਨਾ ਕਿ ਦਰਬਾਰ ਸਾਹਿਬ ਤੋਂ ਆਏ ਆ, ਅਗਲਾ ਸਾਨੂੰ ਬਾਹਰੋਂ ਲੈਣ ਵੀ ਆਉਂਦਾ ਕਿ ਇਹ ਦਰਬਾਰ ਸਾਹਿਬ ਦੇ ਮੈਨੇਜਰ ਨੇ ਚਾਹੇ ਸੈਕਟਰੀ ਨੇ, ਇੱਥੋਂ ਤੱਕ ਕਿ ਸਾਡਾ ਕੋਈ ਸੇਵਾਦਾਰ ਵੀ ਚੱਲ ਜਾਵੇ ਉਹਨੂੰ ਵੀ ਪੂਰਾ ਸਤਿਕਾਰ ਦਿੱਤਾ ਜਾਂਦਾ। ਕਿਉਂ? ਉਹ ਇਸ ਕਰਕੇ ਨਹੀਂ ਕਿ ਉਹਦਾ ਕਰਕੇ, ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਕਰਕੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਕੇ। ਸਾਨੂੰ ਬੜੀਆਂ ਚੁਣੌਤੀਆਂ ਪਈਆਂ ਨੇ, ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੀ ਕੋਈ ਤੋੜ ਨਹੀਂ ਸਕਦਾ। ਜਿੰਨਾ ਚਿਰ ਸਿੱਖ ਕੌਮ ਤੁਸੀਂ ਸਾਰੇ ਨਾਲ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਇਕੱਲਿਆਂ ਸਾਡੀ ਆ ਅਤੇ ਨਾ ਤੁਹਾਡੀ ਹੈ, ਇਹ ਸਿੱਖ ਕੌਮ ਦੀ ਆ ਅਤੇ ਸਾਰਿਆਂ ਨੇ ਰਲ ਕੇ ਚਲਾਉਣੀ ਆ। ਜਿੰਨੀਆਂ ਮਰਜ਼ੀ ਚੁਣੌਤੀਆਂ ਹੋ ਜਾਣ, ਜਦੋਂ ਇਹੋ ਜਿਹਾ ਹਰਿਆਵਲ ਦਸਤਾ ਸਾਡੇ ਨਾਲ ਹੋਵੇ ਤਾਂ ਮੈਂ ਸਮਝਦਾ ਕਿ ਹਰ ਚੁਣੌਤੀ ਦਾ ਟਾਕਰਾ ਕੀਤਾ ਜਾ ਸਕਦਾ। ਅੱਜ ਜਿਹੜੇ ਸਾਡੇ ਤੋਂ ਭਰਾ ਵਿਦਾਇਗੀ ਲੈ ਰਹੇ ਨੇ, ਇਹਨਾਂ ਨੇ ਵੀ ਸਮੇਂ ਸਮੇਂ 'ਤੇ ਅਜਿਹੀਆਂ ਚੁਣੌਤੀਆਂ ਦਾ ਸਾਹਮਣਾ ਕੀਤਾ ਹੈ ਅਤੇ ਸਾਨੂੰ ਆਸ ਹੈ ਕਿ ਗਾਂਹ ਵੀ ਜਿੱਥੇ ਸਾਨੂੰ ਲੋੜ ਹੋਵੇਗੀ ਇਹ ਸਾਡੀ ਸਾਨੂੰ ਇਹ ਗਾਈਡ ਕਰਨਗੇ, ਕਿਉਂਕਿ ਇਹ ਸਾਡੇ ਤੋਂ ਸੀਨੀਅਰ ਨੇ, ਸਾਡੇ ਤੋਂ ਕਈ ਗੱਲਾਂ ਜਿਹੜੀਆਂ ਉਹ ਸਦਾ ਹੀ ਨਾ ਕਰ ਸਕਦੀ ਇਹਨਾਂ ਕੀਤੀਆਂ ਹੋਣ, ਇਹ ਸਾਡੀ ਗਾਈਡਲਾਈਨ ਨੇ।
ਅਸੀਂ ਇਹਨਾਂ ਕੋਲ ਬਹੁਤ ਕੁਝ ਸਿੱਖਣਾ ਵਾ ਅਤੇ ਸਾਨੂੰ ਆਸ ਆ ਕਿ ਜਿੱਥੇ ਵੀ ਸਾਨੂੰ ਲੋੜ ਹੋਵੇਗੀ ਇਹ ਸਾਨੂੰ ਸਹਿਯੋਗ ਕਰਨਗੇ ਅਤੇ ਮੈਂ ਵੀ ਵਿਸ਼ਵਾਸ ਦਵਾਉਣਾ ਕਿ ਜਿੱਥੇ ਇਹਨਾਂ ਨੂੰ ਲੋੜ ਹੋਊਗੀ ਅਸੀਂ ਵੀ ਇਹਨਾਂ ਦੇ ਨਾਲ ਚੱਟਾਨ ਵਾਂਗ ਖੜਾਂਗੇ। ਮੈਂ ਇਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਆਏ ਨੇ, ਭੈਣ ਭਰਾ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਸਮੁੱਚੇ ਮੁਲਾਜ਼ਮਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਪਹੁੰਚੇ ਆ। ਮੈਂ ਇੱਕ ਬੇਨਤੀ ਸਾਰਿਆਂ ਨੂੰ ਕਰੂੰਗਾ ਕਿ ਇਹ ਜਿਹੜੀ ਭਲਾਈ ਸਕੀਮ ਆ ਸਾਨੂੰ ਸਾਰਿਆਂ ਨੂੰ ਇਹਦਾ ਮੈਂਬਰ ਬਣਨਾ ਚਾਹੀਦਾ, ਕਿਉਂਕਿ ਇਹ ਕੋਈ ਮਤਲਬ ਪਾਰਟੀ ਕਰਨ ਦਾ ਜ਼ਰੀਆ ਨਹੀਂ ਗਾ, ਇਹ ਇੱਕ ਮਾਨ ਸਨਮਾਨ ਆ ਕਿ ਇਹ ਇੱਕ ਜਿਹੜਾ ਕੋਈ ਤੁਹਾਡੇ ਹੁਣ ਜੀ ਪਰਿਵਾਰ ਦੇ ਜੀ ਆਉਣ ਅਤੇ ਤੁਹਾਡਾ ਮਾਨ ਸਨਮਾਨ ਆਵੇ ਉਹਦਾ ਬੜਾ ਫਰਕ ਹੁੰਦਾ, ਕਿਉਂਕਿ ਇੱਕ ਦਿਨ ਆਪਾਂ ਵਿਦਾਇਗੀ ਪਾਲਟੀ ਲਾ ਲੈਂਦੇ ਹਾਂ ਕਿ ਜਿਹੜੇ ਆਪਾਂ ਰਿਟਾਇਰ ਹੋਏ ਉਸੇ ਦਿਨ ਹੀ, ਇਹ ਵਿਦਾਇਗੀ ਪਾਲਟੀ ਬਾਅਦ 'ਚ ਤਾਂ ਰੱਖੀ ਜਾਂਦੀ ਕਿ ਸਾਰੇ ਹੀ ਆਪਣੇ ਰਿਸ਼ਤੇਦਾਰ ਨਾਲ ਆ ਜਾਣ, ਭੈਣ ਭਰਾ ਆ ਜਾਣ, ਉਹਨਾਂ ਨੂੰ ਪਤਾ ਲੱਗੇ ਕਿ ਸਾਡੀ ਇੱਕ ਸੰਸਥਾ ਆ ਉਹ ਸਾਡਾ ਕਿੰਨਾ ਮਾਣ ਸਨਮਾਨ ਕਰਦੀ ਆ। ਪੈਸੇ ਦੀ ਗੱਲ ਨਹੀਂ ਹੁੰਦੀ, ਮੰਨ ਲਓ ਤੁਸੀਂ ਮੈਂਬਰ ਬਣਨਾ ਜੇ 200 ਰੁਪਈਆ ਹੁਣ ਕੱਢਦੇ, 100 ਰੁਪਈਆ ਗਾਂਹ ਜੇ ਲੰਮੀ ਸਰਵਿਸ ਆ 100-100, 200-200 ਰੁਪਈਆ ਹੋਰ ਕਰ ਲਓ ਤਾਂ ਕਿ ਉਹ ਜਿਹੜੇ ਤੁਹਾਡੇ ਪਿਛਲਾ ਬਕਾਇਆ ਵੀ ਕੱਢਿਆ ਜਾਵੇ। ਇਸ ਕਰਕੇ ਸਾਰਿਆਂ ਨੂੰ ਇਸ ਭਲਾਈ ਸਕੀਮ ਦਾ ਮੈਂਬਰ ਬਣਨਾ ਚਾਹੀਦਾ ਅਤੇ ਮੈਂ ਅਕਾਊਂਟੈਂਟ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਇਹੋ ਜਿਹਾ ਕੋਈ ਨਿਯਮ ਬਣਾ ਲੈਣ ਜਿਹੜੇ ਪੁਰਾਣੇ ਮੁਲਾਜ਼ਮ ਨੇ ਜਾਂ ਜਿਹੜੇ ਮੈਂਬਰ ਨਹੀਂ ਬਣ ਸਕੇ ਉਹ ਵੀ ਇਹਦੇ ਮੈਂਬਰ ਬਣਨ। ਇੰਨੀਆਂ ਹੀ ਬੇਨਤੀਆਂ ਕਰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।